एक आईलेट्स ही क्यों है कि इतना मशहूर होया है? इंग्लिश लैंग्वेज टेस्ट जिहड़ा आईलेट्स हैगा वही ग्लोब का नंबर वन टेस्ट हैगा। तो जिहड़े बच्चों नूं नहीं पता भी आईडीपी आईलेट्स दे लई किवें एनरोल करना है। वी आर वेरी प्राउड टू से कि कस्टमर फर्स्ट हैगा। वट एवर वर्क फॉर कस्टमर वर्क फॉर बिजनेस, साड़ी ये सोच हैगी असीं बड़ी कस्टमर ओरिएंटेड अप्रोच में जाने हैं। जिहड़ा आईलेट्स का टेस्ट है ओ क्यों चूज किया? बहुत सारी यूनिवर्सिटीज ने जो सिर्फ आइल्स नो ही एक्सेप्ट कर दिया ने, भावें होर भी काफ़ी सारे टेस्ट होंगे ने, एंड ता करके सिर्फ मैं आइल्स ही चूज की है। जिमें मेरे जिन्हें ब्रदर सिस्टर या पहला दे गए हुए हैं उन्होंने सब ने ना आइल्स का एग्जाम दिता सी। तो एक टाइप का जिम्मे कॉम्पीटिशन जहाँ नहीं हो जाता है सर कि मैं अपने ब्रदर सिस्टर तो ज़्यादा बैंड लेने हैं, तो इस करके भी मैं आइल्स का एग्जाम दिता सी। सत श्री अकाल जी, मैं हाँ हरप्रीत सिंह दर्दी, तो आप जी का निघा स्वागत है प्रोग्राम देश परदेस लाइव दे विच चढ़दी कला टाइम टीवी उत्ते। अज एक खास प्रोग्राम असी आप जी को लैके आ रहे हैं अंग्रेजी भाषा संबंधी, इंग्लिश भाषा संबंधी, क्योंकि मेरे वीर या मेरे दर्शक जो अपने घर च बैठे प्रोग्राम देख रहे हैं, तो खास तौर पर पिंडा च बैठे जड़े साढ़े दर्शक हैं जदों ये प्रोग्राम देखते हैं उन्होंने जो जानकारी मिलती है वह बहुत ही लाभदायक सिद्ध होंगी है। तो यह प्रोग्राम अज असी अंग्रेजी के उत्ते खास रखा है इंग्लिश के उत्ते, क्योंकि इंग्लिश दा जो कम्युनिकेशन है जे असी किधरे बाहर जाना है वह बहुत जरूरी है, लाजमी है कि सानू इंग्लिश आनी चाहिए है, समझनी ते बोलनी। तो खासकर जड़े स्टूडेंट बाहर पढ़न जाते हैं किसी भी देश दे विच, भावें आस्ट्रेलिया है, न्यूजीलैंड है, यूएस है, कैनेडा है, जो अंग्रेजी बोलते देश हैं, तो उन्हां लई ये लाजमी हो जाता है कि उन्होंने अंग्रेजी बोलनी लिखनी अते समझनी जड़ी है वह आनी चाहिए है, ता जो वह जो उस देश दे विच घूमण फिरन लई या पढ़न लई या सैटल होने लई जांदे हन उन्होंने किसी भी तरह की समस्या ना आवे। तो अज साढ़े स्टूडियो दे विच असी निघा स्वागत करते हाँ उस संस्था का जिन्होंने संसार भर दे विच अंग्रेजी पढ़ाउण लई या अंग्रेजी की तैयारी कराउण लई एक म्यार स्थापित कर दिता है। म्यार मतलब स्टैंडर्ड्स बना दिते हैं जिन्हों पास करके जो विद्यार्थी हैं या जड़े बाहर जाके सैटल होने लई इमीग्रेंट हैं उन्हों जो एग्जाम क्लीयर करते हैं वह स्टैंडर्ड पूरे करते हैं तो वह काबल हो जाते हैं, एलिजिबल हो जाते हैं कनेडा वर्गे देश, आस्ट्रेलिया, न्यूजीलैंड या यूरोप के जड़े यूके वगैरह पढ़न जाते हैं बच्चे उत्थे पढ़ाई वास्ते या इमीग्रेशन वास्ते। निघा स्वागत है सरदार इंद्रप्रीत सिंह जी जो एसोसिएट डायरेक्टर हैं IELTS ऑपरेशनस नॉर्थ इंडिया ते IELTS एडमिनिस्ट्रेटर ने इंडिया दे IDP वलों। निघा स्वागत है जी सरदार इंद्रप्रीत सिंह जी चढ़दी कला टाइम टीवी दे स्टूडियो दे विच। थैंक यू, सत श्री अकाल। सत श्री अकाल जी। सरदार इंद्रप्रीत सिंह जी उस संस्था के डायरैक्टर ने IDP जो भारत दे विच आईलेट्स दे जड़े एग्जाम होंदे हन IELTS दे जहां नू पास करके बच्चा या वो एस्पीरेंट जड़ा वर्क परमिट या इमीग्रेशन लई इना बाहरलियां कंट्रियां विच जांदा है जिवें मैं पहले गलबात कर चुका। सीधा सवाल ते हां ना सरदार इंद्रप्रीत सिंह जी, अंग्रेजी का जड़ा ये टेस्ट है IELTS बच्चों नू कई बार लगता है कि मुश्किलात है, मैं अंग्रेजी का टेस्ट नहीं पास कर सकता, पर मैं सवाल पहले यही पूछांगा भी ये जड़ा इंग्लिश लैंग्वेज टेस्ट है ये जड़ा एस्पीरेंट है भावें स्टूडेंट तौर पर वर्क परमिट लई या इमीग्रेशन लई बाहर जाना चाहता है उहदे लई क्यों लाजमी? थैंक यू सो मच सर। तुसी पहला ही जो इंट्रोडक्शन दिता बहुत साफ तरीके क्लीयर करता है कि जिहड़ा इंग्लिश स्पीकिंग कंट्री हैगी है उत्थे जिहड़ी प्राइमरी लैंग्वेज हैगी है वह इंग्लिश हैगी है,
ਅਸੀਂ ਬਾਹਰ ਜਾ ਕੇ ਜਦੋਂ ਕਮਿਊਨੀਕੇਟ ਕਰਨੀ ਹੈ, ਐਜੂਕੇਸ਼ਨ ਲੈਣੀ ਹੈ, ਜਾਂ ਆਪਾਂ ਕੋਈ ਵਰਕ ਕਰਨਾ ਹੈ, ਜਾਂ ਆਪਾਂ ਕੋਈ ਕਿਸੇ ਵੀ ਸੈਕਟਰ ਦੇ ਕੰਮ ਕਰਨੇ ਹੈ, ਕੱਲ੍ਹ ਆਪਾਂ PR ਲੈਣੀ ਹੈਗੀ ਆ, ਇਹ ਇੰਗਲਿਸ਼ ਸਪੀਕਿੰਗ ਕੰਟਰੀਆਂ 'ਚ ਸਾਨੂੰ ਇੰਗਲਿਸ਼ ਦੀ ਬਹੁਤ ਲੋੜ ਪੈਂਦੀ ਹੈ। ਅਤੇ ਜਿਹੜਾ ਆਇਲਸ ਹੈਗਾ ਇਹ ਟਰੂ ਟੈਸਟ ਹੈਗਾ, ਜਿਹੜਾ ਹਰੇਕ ਬੱਚੇ ਦੀ ਜਿਹੜੀ ਇੰਗਲਿਸ਼ ਲੈਂਗੁਏਜ ਪ੍ਰੋਫੀਸ਼ੀਐਂਸੀ ਹੈ ਜੀ, ਉਹਨੂੰ ਰਿਫਲੈਕਟ ਕਰਦਾ ਹੈਗਾ, ਤਾਂ ਕਿ ਇਹ ਬੱਚੇ ਆਇਲਸ ਕਲੀਅਰ ਕਰਕੇ ਉਹਨ ਕੰਟਰੀ ਜਾਣ ਸਕੇ। ਇਸ ਲਈ ਇੰਗਲਿਸ਼ ਲੈਂਗੁਏਜ ਟੈਸਟ ਦੀ ਨਾ ਸਿਰਫ ਬਹੁਤ ਵੱਡੀ ਇੰਪੋਰਟੈਂਸ ਹੈਗੀ ਆ, ਬਟ ਬਲਕਿ ਇਹ ਪ੍ਰੀ ਰੈਕੁਜ਼ਿਟ ਹੈਗੀ ਆ। ਨਹੀਂ, ਇੱਕ ਤਰ੍ਹਾਂ ਨਾਲ ਚਲੋ ਪ੍ਰੀ ਰੈਕੁਜ਼ਿਟ ਤਾਂ ਹੈਗਾ, ਪਰ ਬੱਚੇ ਨੂੰ ਇੱਕ ਤਰ੍ਹਾਂ ਨਾਲ ਹੌਸਲਾ ਵੀ ਹੋ ਜਾਂਦਾ ਵੀ ਹਾਂਜੀ ਉਹ ਅੰਗਰੇਜ਼ੀ ਬੋਲ ਸਕਦਾ, ਪੜ੍ਹ ਸਕਦਾ, ਸਮਝ ਸਕਦਾ, ਜਦੋਂ ਇਹ ਟੈਸਟ ਦੇ ਦਿੰਦਾ ਵੀ ਇੱਕ ਮਿਆਰ 'ਤੇ ਮੈਂ ਪਹੁੰਚ ਗਿਆ। ਜੀ ਬਿਲਕੁਲ ਸਹੀ ਕਹਿ ਰਹੇ ਤੁਸੀਂ। ਤਾਂ ਹੀ ਸਰ ਜਿਹੜੀ ਇੰਗਲਿਸ਼ ਸਪੀਕਿੰਗ ਕੰਟਰੀਜ਼ ਹੈਗੀਆਂ ਨੇ, ਜਿਵੇਂ ਤੁਸੀਂ ਕਿਹਾ ਕੈਨੇਡਾ ਹੈ, ਆਸਟ੍ਰੇਲੀਆ ਹੈ, ਦਾ UK ਹੈ, USA ਹੈ, ਆਪਣਾ ਨਿਊਜ਼ੀਲੈਂਡ ਹੈ, ਆਇਰਲੈਂਡ ਜਾਂ ਯੂਰੋਪ ਹੈਗਾ ਜੀ, ਇਹ ਸਭ ਸਰ ਇੱਕ ਇੰਗਲਿਸ਼ ਲੈਂਗੁਏਜ ਟੈਸਟ ਨੂੰ ਇਸ ਲਈ ਦੇਖਦੇ ਨੇ ਕਿਉਂਕਿ ਜਿਹੜੇ ਬੱਚੇ ਨੇ ਬਾਹਰ ਪੜ੍ਹਨ ਜਾਣਾ ਹੈਗਾ, ਉਹ ਚਾਹੁੰਦੇ ਨੇ ਕਿ ਉਹ ਟੈਸਟ ਦੇ ਕੇ ਇਹ ਇਨਸ਼ੋਰ ਕਰ ਲੈਣ ਕਿ ਜਦੋਂ ਬੱਚਾ ਸਾਡੇ ਕੋਲ ਪੜ੍ਹਨ ਆਏਗਾ ਤਾਂ ਉਹ ਸਮਝ ਕੇ ਆਪਣੀ ਜਿਹੜੀ ਉਹਨਾਂ ਦੀ ਡਰੀਮ ਹੈਗੀ ਹੈ ਅਕੈਡਮਿਕ ਸਟੱਡੀ ਨੂੰ ਪੂਰਾ ਕਰਨ ਵਾਸਤੇ ਉਹ ਪੂਰਾ ਕਰ ਲੈਣ, ਜਾਂ ਜਿਹੜੇ ਦੂਜੇ ਬੱਚੇ ਹੈਗੇ ਜਿਨ੍ਹਾਂ ਨੇ ਵਰਕ ਜਾਂ ਇਮੀਗ੍ਰੇਸ਼ਨ ਕਰਨਾ ਹੈਗਾ ਉਹਨਾਂ ਵਾਸਤੇ ਵੀ ਇੰਗਲਿਸ਼ ਲੈਂਗੁਏਜ ਦਾ ਇਹ ਜਿਹੜੀ ਮਿਆਰ ਪਾਰ ਕਰਨੀ ਹੈਗੀ ਆ, ਉਹ ਇਸ ਲਈ ਵਾਸਤੇ ਉਹ ਜਾਂਦੇ ਨੇ ਕਿ ਜਦੋਂ ਬੰਦਾ ਇੱਥੇ ਆਵੇ ਉਹ ਠੀਕ ਤਰ੍ਹਾਂ ਇਫੈਕਟਿਵ ਵੇ ਨਾਲ ਕਮਿਊਨੀਕੇਟ ਕਰ ਪਾਵੇ। ਭਾਰਤ ਦੇ ਵਿੱਚ ਖਾਸ ਤੌਰ 'ਤੇ ਮੈਂ ਗੱਲ ਕਰਾਂਗਾ ਕਿ IELTS ਦਾ ਜਿਹੜਾ ਟੈਸਟ ਹੈ ਉਹ ਬਹੁਤ ਮਸ਼ਹੂਰ ਹੈ। ਹਰ ਇੱਕ ਕਿਧਰੇ ਵੀ ਅਸੀਂ ਜਾਂਦੇ ਹਾਂ ਜਾਂ ਕਿਸੇ ਕੰਸਲਟੈਂਟ ਕੋਲ ਵੀ ਚਲੇ ਜਾਂਦੇ ਹਾਂ ਜਾਂ ਅਸੀਂ ਕਿਸੇ ਵੀਜ਼ੇ ਲਈ ਵੀ ਅਪਲਾਈ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਇਹ ਪੁੱਛਿਆ ਜਾਂਦਾ, ਹਾਂਜੀ IELTS ਦਿੱਤਾ ਕਿ ਨਹੀਂ ਦਿੱਤਾ ਜੀ, ਕਿੰਨੇ ਤੁਹਾਡੇ ਪੁਆਇੰਟਸ ਆਏ ਨੇ, ਕਿੰਨੇ ਬੈਂਡਸ ਆਏ ਨੇ। ਅਤੇ ਜਿਹੜਾ ਇੰਗਲਿਸ਼ ਲੈਂਗੁਏਜ ਦਾ ਇਹ ਟੈਸਟ ਜਿਹੜਾ ਹੈਗਾ, ਕਿਉਂਕਿ ਹੋਰ ਵੀ ਟੈਸਟ ਚੱਲ ਰਹੇ ਨੇ, PTE ਵੀ ਆਪਾਂ ਸੁਣਦੇ ਹਾਂ, TOEFL ਵੀ ਹੈ, SELPIP ਵੀ ਹੈ, ਇੱਕ IELTS ਹੀ ਕਿਉਂ ਹੈ ਕਿ ਉਹ ਇਤਨਾ ਮਸ਼ਹੂਰ ਹੋਇਆ ਜਾਂ ਇਤਨੀ ਉਹਨੂੰ ਇੰਪੋਰਟੈਂਸ ਦਿੱਤੀ ਜਾਂਦੀ? ਇੰਗਲਿਸ਼ ਲੈਂਗੁਏਜ ਟੈਸਟ ਜਿਹੜਾ IELTS ਹੈਗਾ ਉਹ ਗਲੋਬ ਦਾ ਨੰਬਰ 1 ਟੈਸਟ ਹੈਗਾ, ਅਤੇ ਇਸਦੇ ਕਈ ਕਾਰਨ ਹੈਗੇ ਨੇ। ਦਾ ਫਸਟ ਐਂਡ ਜਿਹੜਾ ਆਪਾਂ ਕਹਿੰਦੇ ਨਾ ਪ੍ਰੋਮੀਨੈਂਟ ਰੀਜ਼ਨ ਹੈਗਾ, ਇਹਦੀ ਅਸੈਪਟੇਬਿਲਟੀ 140 ਦੇਸ਼ਾਂ 'ਚ ਮੋਰ ਦੈਨ 11,000 ਔਰਗਨਾਈਜੇਸ਼ਨ ਦੀ ਹੈਗੀ ਆ। ਅਤੇ ਇਹ ਜਿਹੜੀ ਔਰਗਨਾਈਜੇਸ਼ਨ ਹੈਗੇ ਨੇ ਸਰ, ਇਹ ਔਰਗਨਾਈਜੇਸ਼ਨ ਹੈਗੇ ਨੇ ਆਪਣੇ ਜਿਵੇਂ ਯੂਨੀਵਰਸਿਟੀਜ਼ ਹੋ ਗਏ, ਕਾਲਜ ਹੋ ਗਏ, ਟ੍ਰੇਨਿੰਗ ਇੰਸਟੀਟਿਊਟਸ ਹੋ ਗਏ, ਗਵਰਨਮੈਂਟ ਬੋਡੀਜ਼ ਹੋ ਗਈ, ਤੁਹਾਡੇ ਆਪਣੇ ਪ੍ਰੋਫੈਸ਼ਨਲ ਬੋਡੀਜ਼ ਹੋ ਗਈ, ਕਾਰਪੋਰੇਟ ਸੈਕਟਰ ਹੋ ਗਏ, ਇਹ ਸਭ ਇਹਨਾਂ ਨੂੰ ਗਲੋਬਲੀ ਰੈਕੋਗਨਾਈਜ਼ ਕਰਦੇ ਹੈਗੇ ਆ। ਇਹ ਤਾਂ ਆਪਣਾ ਇੱਕ ਪਾਰਟ ਹੋ ਗਿਆ। ਸੈਕਿੰਡ ਪਾਰਟ ਜਿਹੜੇ ਜੇ ਤੁਸੀਂ ਫਿਗਰ ਦੀ ਗੱਲ ਕਰੀਏ, IELTS ਜਿਹੜਾ ਹੈਗਾ 1989 ਤੋਂ ਟੈਸਟਿੰਗ ਕਰ ਰਿਹਾ ਹੈਗਾ, ਅਤੇ ਤੁਸੀਂ ਬਿਲੀਵ ਨਹੀਂ ਕਰੋਗੇ 30 ਮਿਲੀਅਨ ਬੱਚਿਆਂ ਨੇ ਜੀ ਅੱਜ ਤੱਕ ਪੇਪਰ ਦਿੱਤਾ ਹੈਗਾ। ਕਰੰਟ ਡੇਟ 'ਤੇ ਵੀ ਜੇ ਤੁਸੀਂ ਦੇਖਿਆ ਜਾਵੇ ਤਾਂ 60,000 ਬੱਚਾ ਹਰ ਹਫ਼ਤੇ ਪੇਪਰ ਦਿੰਦਾ ਹੈਗਾ। ਅਤੇ ਇਹਦਾ ਦੂਜਾ ਕਾਰਨ ਜਿਹੜਾ ਹੈਗਾ ਉਹ ਇਹ ਹੈਗਾ, ਜਿਹੜਾ IELTS ਹੈਗਾ ਇਹ ਬਹੁਤ ਹੀ ਬੈਲੈਂਸਡ ਵੇ ਨਾਲ ਬਣਾਇਆ ਗਿਆ ਹੈ, ਜਿਸ ਵਿੱਚ ਅਸੀਂ 4 ਸਕਿੱਲ ਜਿਹੜੇ ਹੈਗੇ ਨੇ ਆਪਣੇ ਇੰਗਲਿਸ਼ ਦੇ, ਲਿਸਨਿੰਗ, ਰੀਡਿੰਗ, ਰਾਈਟਿੰਗ ਅਤੇ ਸਪੀਕਿੰਗ, ਉਹਨਾਂ ਨੂੰ ਅਸੀਂ ਇਵੈਲਿਊਏਟ ਕਰਕੇ ਇੱਕ ਬੱਚੇ ਦਾ ਸਹੀ ਮਾਪਦੰਡ ਦਿੰਦੇ ਹਾਂ ਕਿ ਇਹ ਬੱਚੇ ਦੀ ਜਿਹੜੀ ਲੈਂਗੁਏਜ ਹੈਗੀ ਆ, ਇੰਗਲਿਸ਼ ਲੈਂਗੁਏਜ ਪ੍ਰੋਫੀਸ਼ੀਐਂਸੀ ਕਿਸ ਲੈਵਲ ਦੀ ਹੈਗੀ ਆ, ਤਾਂ ਕਿ ਉਹ ਉਹਨੂੰ ਹੈਲਪ ਕਰੇ ਅੱਗੇ ਆਪਣੀ ਡਰੀਮ ਨੂੰ ਜਾਂ ਕਰੀਅਰ ਨੂੰ ਬਣਾਉਣ ਵਾਸਤੇ। IELTS ਦੇ ਵਿੱਚ ਜਿਹੜਾ 2 ਤਰ੍ਹਾਂ ਦੇ ਟੈਸਟ ਹੈਗੇ ਸਾਡੇ ਮੋਡਿਊਲ, ਇੱਕ ਹੈਗਾ ਅਕੈਡਮਿਕ ਅਤੇ ਇੱਕ ਹੈ ਜਨਰਲ ਟ੍ਰੇਨਿੰਗ, ਅਸੀਂ ਦੋਨਾਂ ਵਾਸਤੇ ਬਣਾਇਆ ਹੈਗਾ। ਜੇ ਕਿਸੇ ਬੱਚੇ ਨੇ ਬਾਹਰ ਪੜ੍ਹਨ ਜਾਣਾ ਹੈਗਾ, ਸਟੱਡੀ ਅਬਰੋਡ ਕਰਨੀ ਹੈਗਾ, ਤਾਂ ਉਹ ਅਕੈਡਮਿਕ ਦੇਣ, ਜਿਨ੍ਹਾਂ ਨੇ ਵਰਕ ਜਾਂ ਇਮੀਗ੍ਰੇਟ ਕਰਨਾ ਹੈਗਾ ਤਾਂ ਉਹ ਜਨਰਲ ਟ੍ਰੇਨਿੰਗ ਦਿੰਦੇ ਆ, ਆਪਣੇ ਆਪਣੀ ਲੋੜਮੰਦ ਦੇ ਹਿਸਾਬ ਨਾਲ ਉਹ ਦੇ ਸਕਦੇ ਨੇ। ਜਿਹਦਾ ਹਿਊਮਨ ਟੱਚ ਹੈਗਾ, ਕਿਉਂਕਿ ਕਮਿਊਨੀਕੇਸ਼ਨ ਕੀ ਹੈ, ਕਮਿਊਨੀਕੇਸ਼ਨ ਇਜ਼ ਦੀ ਐਬਿਲਿਟੀ ਟੂ ਐਕਸਪ੍ਰੈਸ ਟਰੂ ਟੂ ਅਦਰ ਹਿਊਮਨ ਬੀਂਗ। ਬਿਲਕੁਲ, ਇਹ ਕਮਿਊਨੀਕੇਸ਼ਨ ਦੀ ਹੈਗੀ ਹੈ ਭਾਅ, ਅਤੇ ਕਮਿਊਨੀਕੇਟ ਕਰਨ ਵਾਸਤੇ ਜਿਹਦਾ ਆਪਣਾ ਹਿਊਮਨ ਟੱਚ ਹੈਗਾ ਉਹ IDP ਨੇ ਬਰਕਰਾਰ ਰੱਖਿਆ ਹੈਗਾ। IDP ਕਹਿੰਦੀ ਹੈ ਕਿ ਜਿਹੜੇ ਬੱਚੇ ਨੇ ਰੀਅਲ ਲਾਈਫ ਸਿਚੁਏਸ਼ਨ 'ਚ ਜਿਹੜੀ ਗੱਲਬਾਤ ਕਰਨੀ ਹੈਗੀ ਆ ਜੀ, ਉਹਨਾਂ ਨੂੰ ਉਹ ਸਾਡੇ ਜਿਹੜੇ ਟ੍ਰੇਨਡ, ਸਰਟੀਫਾਈਡ ਅਤੇ ਐਕਸਪੀਰੀਅੰਸ ਐਗਜ਼ਾਮਿਨਰ ਹੈਗੇ ਨੇ, ਬੜੇ ਲਰਨਡ ਹੈਗੇ ਨੇ, ਉਹ ਰੀਅਲ ਲਾਈਫ ਸਿਚੁਏਸ਼ਨ ਦੇ ਨਾਲ ਉਹਨਾਂ ਨਾਲ ਗੱਲ ਕਰਦੇ ਹੈਗੇ ਨੇ। ਮੈਂ ਤੁਹਾਨੂੰ ਇੱਕ ਇੱਥੇ ਐਗਜ਼ਾਮਪਲ ਦਊਂਗਾ, ਜਦੋਂ ਆਪਣਾ ਇਹ ਹਿਊਮਨ ਟੱਚ ਦੇ ਉੱਤੇ ਜਦੋਂ ਆਪਾਂ ਕਿਸੇ ਡਾਕਟਰ ਕੋਲ ਜਾਂਦੇ ਹਾਂ, ਸਾਨੂੰ ਕੋਈ ਤਕਲੀਫ ਹੁੰਦੀ ਹੈ ਜੀ, ਅਤੇ ਅਸੀਂ ਡਾਕਟਰ ਨੂੰ ਜਾ ਕੇ ਮਿਲਦੇ ਹਾਂ ਅਤੇ ਉਹਨੂੰ ਦੱਸਦੇ ਹਾਂ ਕਿ ਮੇਰੀ ਤਕਲੀਫ ਕਿੱਥੇ ਹੈ, ਕਦੋਂ ਹੁੰਦੀ ਹੈ, ਕਿਵੇਂ ਹੁੰਦੀ ਹੈ, ਕੀ ਖਾਣ ਤੋਂ ਹੁੰਦੀ ਹੈ, ਕੀ ਕਰਨ ਤੋਂ ਹੁੰਦੀ ਹੈ ਜੀ, ਅਤੇ ਉਹ ਦੇਖੋ ਇਹ ਕਮਿਊਨੀਕੇਸ਼ਨ ਹੈਗਾ, ਉਹ ਡਾਕਟਰ ਕੀ ਕਰਦਾ ਹੈਗਾ, ਇਹਨੂੰ ਸਮਝਦਾ ਹੈਗਾ ਤਾਂ ਕਿ ਉਹ ਰਾਈਟ ਸਿਚੁਏਸ਼ਨ ਦੇ ਕੋਲ ਪਹੁੰਚ ਜਾਵੇ ਕਿ ਮਰੀਜ਼ ਨੂੰ ਕੀ ਉਹਦੀ ਤਕਲੀਫ ਹੈਗੀ ਹੈ, ਚੰਗੀ ਤਰ੍ਹਾਂ ਡਾਇਗਨੋਸ ਕਰੇ, ਅਤੇ ਉਹਦੇ ਕੁਝ ਫੋਲੋਅਪ ਸਵਾਲ ਹੁੰਦੇ ਨੇ,
ਫੋਲੋਅਪਸ ਵਾਸ ਦੇ ਬਾਅਦ ਉਹ ਡਾਇਗਨੋਸ ਪ੍ਰੋਪਰ ਕਰਕੇ ਉਹਨੂੰ ਦਵਾਈ ਦੇ ਕੇ ਠੀਕ ਕਰਦਾ ਹੈ ਉਸੇ ਤਰੀਕੇ ਨਾਲ ਜਿਹੜੀ ਸਾਡੀ ਹਿਊਮਨ ਟੱਚ ਹੈਗਾ ਅੱਜ ਦੀ ਡੇਟ 'ਤੇ ਤੁਸੀਂ ਦੇਖਿਆ ਹੋਣਾ ਸਰ ਟੈਕਨੋਲੋਜੀ ਬਹੁਤ ਵੱਡਾ ਰੋਲ ਨਿਭਾ ਰਹੀ ਹੈਗੀ ਹੈ ਅਸੀਂ ਵੀ ਟੈਕਨੋਲੋਜੀ ਲੈ ਕੇ ਆਉਂਦੇ ਹਾਂ ਲੇਕਿਨ ਅਸੀਂ ਟੈਕਨੋਲੋਜੀ ਲੈ ਕੇ ਆ ਰਹੇ ਹਾਂ ਅਤੇ ਅਸੀਂ ਹਿਊਮਨ ਟੱਚ ਨੂੰ ਰਿਪਲੇਸ ਨਹੀਂ ਕਰ ਰਹੇ ਅਸੀਂ ਹਿਊਮਨ ਟੱਚ ਨੂੰ ਐਨਹਾਂਸ ਕਰ ਰਹੇ ਹੈਗੇ ਹਾਂ ਇਸ ਲਈ ਸਾਡੇ ਜਿਹੜੇ ਸਪੀਕਿੰਗ ਇਗਜ਼ਾਮਨਰ ਹੁੰਦੇ ਨੇ ਉਹ ਬੱਚਿਆਂ ਨਾਲ ਜਦੋਂ ਇੰਟਰੈਕਸ਼ਨ ਕਰਦੇ ਨੇ ਉਹ ਉਹਨਾਂ ਨੂੰ ਸਹੀ ਇਵੈਲਿਊਟ ਕਰਨ ਵਾਸਤੇ ਕੁਝ ਸਵਾਲ ਕਰਦੇ ਨੇ ਅਤੇ ਜਦੋਂ ਨਾਲ ਨਾਲ ਚੈੱਕ ਕਰਦੇ ਨੇ ਕਿ ਇਹਨਾਂ ਦੀ ਫਲੂਐਂਸੀ ਇਹਨਾਂ ਦੀ ਪ੍ਰੋਨੰਸੀਏਸ਼ਨ ਇਹਨਾਂ ਦੀ ਕੋਹਰੈਂਸੀ ਗਰਾਮਰ ਸਭ ਠੀਕ ਹੈ ਕਿ ਨਹੀਂ ਹੈ ਸਿਮਿਲਰਲੀ ਰਾਈਟਿੰਗ ਇਗਜ਼ਾਮਨਰ ਜਿਹੜੇ ਸਾਡੇ ਹੈਗੇ ਨੇ ਉਹ ਰਾਈਟਿੰਗ ਇਗਜ਼ਾਮਨਰ ਵੀ ਉਹਨਾਂ ਨੂੰ ਚੈੱਕ ਕਰਦੇ ਨੇ ਕਿ ਇਹਨਾਂ ਨੇ ਆਪਣਾ ਜਿਹੜਾ ਆਈਡੀਆ ਹੈਗਾ ਉਹ ਕਿਵੇਂ ਉਹਨਾਂ ਨੇ ਆਰਟੀਕੂਲੇਟ ਕੀਤਾ ਹੈਗਾ ਉਹ ਉਹਨਾਂ ਨੇ ਰੇਂਜ ਆਫ ਵੋਕੈਬਲਰੀ ਯੂਜ਼ ਕੀਤੀ ਕਿ ਨਹੀਂ ਕੀਤੀ ਗਰਾਮਰ ਕੀਤੀ ਨਹੀਂ ਕੀਤੀ ਅਤੇ ਉਹਨਾਂ ਨੇ ਜਿਹੜਾ ਟਾਸਕ ਅਚੀਵਮੈਂਟ ਕੀਤਾ ਕਿ ਨਹੀਂ ਕੀਤਾ ਜੀ ਅਤੇ ਇੱਕ ਹੋਰ ਗੱਲ ਮੈਂ ਕਹਿਣਾ ਚਾਹੂੰਗਾ ਜਦੋਂ ਅਸੀਂ ਸਰ ਸਾਨੂੰ ਬਹੁਤ ਮੌਕਾ ਮਿਲਦਾ ਹੈਗਾ ਜਦੋਂ ਅਸੀਂ ਬਾਹਰ ਜਾਂਦੇ ਹਾਂ ਤਾਂ ਅਸੀਂ ਨਾ ਸਟੂਡੈਂਟ ਨਾਲ ਇੰਟਰੈਕਟ ਕਰਦੇ ਹੈਗੇ ਜੀ ਅਤੇ ਜਿਨ੍ਹਾਂ ਨੇ ਆਇਲਸ ਕ੍ਰੀਏਟ ਚੁੱਕੇ ਹੈਗੇ ਨੇ ਜੇ ਉਹ ਕੈਨੇਡਾ ਬੈਠੇ ਨੇ ਯੂ ਐਸ ਬੈਠੇ ਨੇ ਆਸਟ੍ਰੇਲੀਆ ਬੈਠੇ ਨੇ ਉਹ ਸਾਨੂੰ ਲੱਖਾਂ ਹੀ ਟੈਸਟੀਮੋਨੀ ਭੇਜ ਰਹੇ ਹੈਗੇ ਨੇ ਵਾਹ ਜੀ ਵਾਹ ਉਹ ਟੈਸਟੀਮੋਨੀ ਭੇਜ ਰਹੇ ਨੇ ਜਦੋਂ ਅਸੀਂ ਕਹਿੰਦੇ ਹਾਂ ਅਸੀਂ ਦੱਸੋ ਜੀ ਤੁਹਾਨੂੰ ਆਇਲਸ ਐਜ਼ ਐਨ ਇੰਗਲਿਸ਼ ਟੈਸਟ ਨੇ ਕੀ ਦਿੱਤਾ ਉਹ ਕਹਿੰਦੇ ਸਰ ਤੁਸੀਂ ਨਾ ਸਿਰਫ ਇਹਨੂੰ ਆਇਲਸ ਨੂੰ ਇੱਕ ਇੰਗਲਿਸ਼ ਟੈਸਟ ਨਾ ਸਮਝੋ ਬਿਲਕੁਲ ਉਹ ਕਹਿੰਦੇ ਇਹ ਸਾਡਾ ਟੈਸਟ ਫੋਰ ਕਰੀਅਰ ਹੈ ਬਿਲਕੁਲ ਇਹ ਸਾਡਾ ਟੈਸਟ ਇਸ ਟੈਸਟ ਨੇ ਸਾਡੀ ਲਾਈਫ ਬਣਾਈ ਹੈ ਇਸ ਟੈਸਟ ਨੇ ਸਾਡਾ ਫਿਊਚਰ ਬਣਾਇਆ ਹੈ ਅਤੇ ਉਹ ਕਹਿੰਦੇ ਨੇ ਕਿ ਇਹ ਉਹ ਬੜੇ ਪ੍ਰਾਊਡਲੀ ਆਇਲਸ ਦਾ ਸਰਟੀਫਿਕੇਟ ਸ਼ੋਅ ਕਰਦੇ ਨੇ ਐਜ਼ ਅ ਬੈਜ ਆਫ ਆਨਰ ਉਹ ਕਹਿੰਦੇ ਸਾਡਾ ਬੈਜ ਹੈਗਾ ਆਨਰ ਵਾਸਤੇ ਅਤੇ ਉਹ ਕਹਿੰਦੇ ਨੇ ਕਿ ਜਦੋਂ ਅਸੀਂ ਫਾਈਲ ਲਾਉਂਦੇ ਹਾਂ ਜਿੱਥੇ ਵਿੱਚ ਆਇਲਸ ਦਾ ਸਕੋਰ ਲੱਗਿਆ ਹੋਵੇ ਇਹ ਸਾਨੂੰ ਸਟੈਂਡ ਆਊਟ ਕਰਦਾ ਹੈ ਫਰੋਮ ਦਾ ਰੈਸਟ ਬਿਲਕੁਲ ਬਿਲਕੁਲ ਅਤੇ ਇਹ ਬਹੁਤ ਵੱਡੇ ਹੀ ਹੋਏ ਉਹ ਕਹਿੰਦੇ ਸਟੈਪਿੰਗ ਸਟੋਨ ਹੈਗਾ ਸਕਸੈਸ ਦਾ ਅਤੇ ਇਹ ਕਿਉਂ ਟਰੱਸਟ ਕਰਦੇ ਨੇ ਜਿੰਨੇ ਵੀ ਆਪਣੇ ਇੰਡੀਵਿਜੁਅਲ ਨੇ ਜਾਂ ਜਿੰਨੇ ਵੀ ਆਪਣੇ ਆਰਗਨਾਈਜੇਸ਼ਨ ਨੇ ਇਹ ਕਿਉਂ ਟਰੱਸਟ ਕਰਦੇ ਆ ਆਇਲਸ 'ਚ ਕਿਉਂਕਿ ਆਇਲਸ ਦੀ ਕ੍ਰੈਡੀਬਿਲਿਟੀ ਹੈ ਇਹਦੀ ਇਹ ਫੇਅਰਨੈਸ ਹੈਗਾ ਰਿਲਾਇਬਿਲਿਟੀ ਹੈ ਅਤੇ ਇਹਦੀ ਹਾਈ ਕੁਆਲਿਟੀ ਸਟੈਂਡਰਡ ਹੈਗੇ ਨੇ ਅਤੇ ਸਿਕਿਉਰਿਟੀ ਵੀ ਇੱਕ ਬਹੁਤ ਵੱਡਾ ਐਸਪੈਕਟ ਹੈਗਾ ਤਾਂ ਹੀ ਇਹਨੂੰ ਗੋਲਡ ਸਟੈਂਡਰਡ ਟੈਸਟ ਕਿਹਾ ਜਾਂਦਾ ਹੈ ਜੀ ਅਤੇ ਜਦੋਂ ਆਪਾਂ ਫੇਅਰਨੈਸ ਦੀ ਗੱਲ ਕਰਦੇ ਹਾਂ ਕੋਈ ਵੀ ਸਾਡੇ ਕੋਲ ਟੈਸਟੇਕਰ ਆਵੇ ਰਿਗਾਰਡਲੈਸ ਆਫ ਨੈਸ਼ਨੈਲਿਟੀ ਕਲਚਰਲ ਬੈਕਗਰਾਊਂਡ ਤੁਹਾਡੀ ਜੈਂਡਰ ਜਾਂ ਤੁਹਾਡੀ ਸਪੈਸ਼ਲ ਨੀਡ ਇਹ ਸਭ ਦੇ ਵਾਸਤੇ ਆਇਲਸ ਹੈਗਾ ਜਦੋਂ ਮੈਂ ਸਪੈਸ਼ਲ ਨੀਡ ਦੀ ਗੱਲ ਕੀਤੀ ਹੈਗੀ ਆ ਸਪੈਸ਼ਲ ਨੀਡ ਦੇ ਬਾਰੇ ਅਸੀਂ ਕੁਛ ਮੈਂ ਤੁਹਾਨੂੰ ਕਹਿਣਾ ਚਾਹੂੰਗਾ ਸਪੈਸ਼ਲ ਨੀਡ ਮਤਲਬ ਕੀ ਹੁੰਦਾ ਕਈ ਬੱਚੇ ਹੁੰਦੇ ਨੇ ਉਹ ਬਲੈਸਡ ਹੁੰਦੇ ਨੇ ਉਹ ਚੰਗੀ ਤਰ੍ਹਾਂ ਬੋਲ ਨਹੀਂ ਪਾਉਂਦੇ ਜੇ ਜਾਂ ਕਹਿ ਲਓ ਕਿ ਤੁਸੀਂ ਬੋਲਣਾ ਨਹੀਂ ਉਹਨੂੰ ਆਉਂਦਾ ਜਾਂ ਸਪੈਸ਼ਲ ਬੱਚੇ ਹੁੰਦੇ ਨੇ ਸਪੈਸ਼ਲ ਕਈਆਂ ਨੂੰ ਲਿਖਣਾ 'ਚ ਵੀ ਪ੍ਰੋਬਲਮ ਆਉਂਦੀ ਹੈ ਬੋਲਣ 'ਚ ਵੀ ਪ੍ਰੋਬਲਮ ਆਉਂਦੀ ਹੈ ਬਟ ਉਹ ਸਪੈਸ਼ਲ ਪ੍ਰੋਬਲਮ ਆਉਂਦੀ ਹੈ ਹੋ ਸਕਦੀ ਨੇ ਬਲਾਈਂਡ ਹੋਣ ਹਾਂਜੀ ਕਈਆਂ ਨੂੰ ਸੁਣਨ 'ਚ ਵੀ ਹੁੰਦੀ ਹੈ ਸੁਣਨ 'ਚ ਵੀ ਹੁੰਦੀ ਹੈ ਤਾਂ ਇਹਨਾਂ ਵਾਸਤੇ ਵੀ ਇਹ ਇਕੱਲਾ ਟੈਸਟ ਹੈਗਾ ਆਇਲਸ ਦਾ ਜਿਹੜਾ ਇਹਨਾਂ ਬੱਚਿਆਂ ਵਾਸਤੇ ਵੀ ਟੈਸਟ ਮਟੀਰੀਅਲ ਮੰਗਵਾਉਂਦਾ ਹੈ ਅਸੀਂ ਕੈਂਬਰਿਜ ਤੋਂ ਮੰਗਵਾਉਂਦੇ ਹਾਂ ਸਪੈਸ਼ਲ ਜਿਵੇਂ ਇਨਲਾਰਜ ਪ੍ਰਿੰਟ ਹੋ ਗਿਆ ਜਿਹਨਾਂ ਨੂੰ ਦਿਖਦਾ ਘੱਟ ਹੈ ਇਨਲਾਰਜ ਪ੍ਰਿੰਟ ਬਣਾ ਲੈਂਦੇ ਹਾਂ ਜਿਹੜੇ ਸੁਣ ਨਹੀਂ ਸਕਦੇ ਉਹਨਾਂ ਨੂੰ ਲਿਪ ਰੀਡਿੰਗ ਵਰਜਨ ਬਣਾ ਲੈਂਦੇ ਹਾਂ ਜੀ ਜਿਹੜੇ ਬਲਾਈਂਡ ਹੈਗੇ ਉਹਨਾਂ ਵਾਸਤੇ ਬ੍ਰੇਲ ਬੁੱਕ ਮੰਗਾ ਲੈਂਦੇ ਹਾਂ ਜੀ ਅਤੇ ਇਹ ਬਹੁਤ ਜ਼ਰੂਰੀ ਹੈਗਾ ਇੱਕ ਸਾਡੀ ਜਿਹੜੀ ਸਕਸੈਸ ਸਟੋਰੀ ਹੈਗੀ ਹੈ ਜੇ ਸਾਨੂੰ ਬਹੁਤ ਚੰਗੀ ਲੱਗਦੀ ਹੈ ਜਦੋਂ ਬੱਚੇ ਸ਼ੇਅਰ ਕਰਦੇ ਸਾਨੂੰ ਵੀ ਪ੍ਰਾਊਡ ਫੀਲ ਹੁੰਦਾ ਕਿ ਸਾਡੇ ਇੱਥੋਂ ਬੱਚਾ ਗਿਆ ਜਾ ਕੇ ਆਇਲਸ ਦਾ ਪੇਪਰ ਦੇ ਕੇ ਆਪਣੇ ਉਹਨੇ ਪਹਿਲਾਂ ਸਟੱਡੀ ਪੂਰੀ ਕੀਤੀ ਫਿਰ ਉਸਨੇ ਆਪਣਾ ਵਰਕ ਕੀਤਾ ਫਿਰ ਉਸਨੇ ਪੀ ਆਰ ਪਾ ਕੇ ਉੱਥੇ ਸੈਟਲ ਹੋ ਗਏ ਉਹ ਉਹਨੇ ਸਕਸੈਸਫੁਲ ਹੋ ਗਏ ਫਿਰ ਉਹਨਾਂ ਨੇ ਆਪਣੇ ਮਾਂ ਬਾਪ ਨੂੰ ਬਣਾ ਲਿਆ ਤਾਂ ਚਾਹੇ ਸਟੱਡੀ ਹੈ ਚਾਹੇ ਵਰਕ ਹੈ ਚਾਹੇ ਤੁਹਾਡਾ ਪੀ ਆਰ ਹੈ ਹਰ ਵਾਸਤੇ ਆਇਲਸ ਹੈ ਆਇਲਸ ਇਜ਼ ਵਨ ਟੈਸਟ ਫੋਰ ਆਲ ਡੈਸਟੀਨੇਸ਼ਨ ਮੈਂ ਆਪਣੇ ਦਰਸ਼ਕਾਂ ਨੂੰ ਇਹ ਦੱਸਣਾ ਚਾਹਾਂਗਾ ਕਿਉਂਕਿ ਮੋਸਟਲੀ ਲੋਕ ਕੀ ਸਮਝਦੇ ਨੇ ਵੀ ਆਈਲੈਟਸ ਦੇ ਜਿਹੜੇ ਬੈਂਡ ਲੈਣੇ ਹੁੰਦੇ ਨੇ ਉਹ ਬਹੁਤ ਮੁਸ਼ਕਲ ਨੇ ਅਤੇ ਜਿਹੜੇ ਬੱਚਿਆਂ ਨੂੰ ਨਹੀਂ ਪਤਾ ਵੀ ਆਈ ਡੀ ਪੀ ਆਈਲੈਟਸ ਦੇ ਲਈ ਕਿਵੇਂ ਉਹਨਾਂ ਨੇ ਐਨਰੋਲ ਕਰਨਾ ਜਾਂ ਕਿੱਥੇ ਕਿੱਥੇ ਤੁਹਾਡੀ ਪਹੁੰਚ ਹੈਗੀ ਹੈ ਕੀ ਤੁਹਾਡੇ ਫੁੱਟਪ੍ਰਿੰਟਸ ਹੈਗੇ ਨੇ ਆਇਲਸ ਜਿਹੜਾ ਸਾਡੀ ਵੈਬਸਾਈਟ ਹੈਗੀ ਹੈ ਕੋਈ ਵੀ ਜਾ ਕੇ ਉੱਥੇ ਟੈਸਟ ਬੁੱਕ ਕਰ ਸਕਦਾ ਹੈਗਾ ਅਤੇ ਉਹ ਟੈਸਟ ਬੁੱਕ ਜਦੋਂ ਕਰਦੇ ਹੈਗੇ ਆ ਉਸ ਤੋਂ ਪਹਿਲਾਂ ਮੈਂ ਗੱਲ ਕਹਿਣਾ ਚਾਹੂੰਗਾ ਜਿਹੜੇ ਆਈ ਡੀ ਪੀ ਜਾਂ ਆਇਲਸ ਹੈਗਾ ਇਹ ਕਸਟਮਰ ਫਸਟ ਹੈਗਾ ਵੀ ਆਰ ਵੈਰੀ ਪ੍ਰਾਊਡ ਟੂ ਸੇ ਕਿ ਕਸਟਮਰ ਫਸਟ ਹੈਗਾ ਵਟ ਐਵਰ ਵਰਕਸ ਫੋਰ ਕਸਟਮਰ ਵਰਕਸ ਫੋਰ ਬਿਜ਼ਨਸ ਸਾਡੀ ਇਹ ਸੋਚ ਹੈਗੀ ਆ ਅਸੀਂ ਬੜੀ ਕਸਟਮਰ ਓਰੀਐਂਟਡ ਅਪਰੋਚ ਨਾਲ ਜਾਂਦੇ ਹਾਂ ਤਾਂ ਕੋਈ ਵੀ ਸਾਡੇ ਟੈਸਟ ਜਿਹੜਾ ਹੈਗਾ ਨਾ ਅਸੀਂ ਸਿਰਫ ਵੈਬਸਾਈਟ 'ਤੇ ਸੀਮਿਤ ਨਹੀਂ ਰੱਖਿਆ ਹੈਗਾ ਅਸੀਂ ਕਿਹਾ ਹੈਗਾ ਅਸੀਂ ਸਾਡੇ ਜਿੰਨੇ ਵੀ ਰੈਫਰਲ ਪਾਰਟਨਰ ਹੈਗੇ ਆ ਆਲ ਅਕਰੋਸ ਇੰਡੀਆ ਤੁਸੀਂ ਉੱਥੇ ਜਾ ਕੇ ਵੀ ਇਗਜ਼ਾਮ ਬੁੱਕ ਕਰ ਸਕਦੇ ਹੋ ਸਾਡੇ 70 ਤੋਂ ਪਲੱਸ ਆਫਿਸਿਸ ਹੈਗੇ ਨੇ ਆਈ ਡੀ ਪੀ ਦੇ ਉੱਥੇ ਜਾ ਕੇ ਤੁਸੀਂ ਕਰ ਸਕਦੇ ਹੋ ਜਦੋਂ ਅਸੀਂ ਸ਼ੁਰੂ ਕੀਤਾ ਸੀਗਾ ਆਪਣਾ ਆਇਲਸ ਦਾ ਟੈਸਟ ਤਦ 17-18 ਜਾਂ 19-20 ਪੇਪਰ ਬੇਸਡ ਟੈਸਟ ਸੈਂਟਰ ਸੀਗੇ ਲੇਕਿਨ ਅੱਜ ਦੀ ਡੇਟ 'ਚ ਅਸੀਂ ਵਾਰ ਵਾਰ ਜਦੋਂ ਸਟੂਡੈਂਟ ਕੋਲ ਜਾਂਦੇ ਹਾਂ ਸਟੂਡੈਂਟ ਹਰ ਖੇਤਰ 'ਚ ਕਹਿੰਦਾ ਸਾਡੇ ਕੋਲ ਨਾ ਸੌਖ ਵਾਸਤੇ ਸਾਨੂੰ ਸਾਡੇ ਸ਼ਹਿਰ ਦੇ ਕੋਲ ਜਾਂ ਸਾਡੇ ਸ਼ਹਿਰ ਵਿੱਚ ਸੈਂਟਰ ਹੋਣਾ ਚਾਹੀਦਾ ਅਤੇ ਅੱਜ ਦੀ ਡੇਟ 'ਚ ਅਸੀਂ ਹਿੰਦੁਸਤਾਨ ਵਿੱਚ 80 ਤੋਂ ਵੀ ਜ਼ਿਆਦਾ ਜਗ੍ਹਾ 'ਚ ਪੇਪਰ ਬੇਸਡ
एग्जाम करते हैं ते उदे इलावा 47 स्टेट ऑफ द आर्ट साढ़े कंप्यूटर डिलीवर सेंटर भी है तो असं बच्चों नू दो चीज़ा ऑफर कर रहे हैं एक तो पेपर बेस्ड जिहड़े पेपर बेस्ड कंफर्टेबल है वो पेपर बेस्ड टेस्ट दे सकते हैं जिहड़े बच्चे कंप्यूटर है वो कंप्यूटर पेपर दे सकते हैं ये जो कंप्यूटर का टेस्ट जो देंगे ने इस रिजल्ट बहुत फास्ट आता है बहुत ही कंफर्टेबल तरीके छोटी गैदरिंग बच्चे बैठ के डिफरेंट डिफरेंट सेटिंग पेपर देंगे तो 3 to 5 डेज से रिजल्ट आ जाता जिहड़ा पेपर बेस है उस 13 डेज लगते हैं लेकिन असं सिर्फ ये कहेंगे जिस तुम कंफर्टेबल है तुम वो करो जो असं ग्लोबली गल करिए आयल का टेस्ट तुम 140 कंट्रीज दे सकते हो तो मोर दैन 1600 टेस्ट सेंटर या टेस्ट लोकेशन है जिससे तुम अपीयर कर सकते हो जी इंद्रप्रीत जी बड़ा कहना सौखा है मोर दैन 140 कंट्रीज से इन्ना तो इंडिया में ही 80 तो उत्ते तुहाड़े सेंटर्स ने जिते सिटीज़ दे विच तुसी ये टेस्ट कंडक्ट कर रहे हो एक बड़ी वड्डी जिम्मेवारी भी है टेस्ट कहना सौखा बट एक बड़ी वड्डी जिम्मेवारी भी है बच्चे दे इन्ने वड्डे पद्धर ते तुसी एग्जाम लै रहे हो उहदे लई तैयारी भी करनी है उहदे फिर एवैल्यूएशन भी करनी है तो एक बहुत मेरे ख्याल इंटरनेशनल स्टैंडर्डाइज्ड तुहाड़ा एक सिस्टम भी बनया होएगा मैं चाहवांगा हुण समा जिहड़ा हैगा आपां जिवें तुसीं टेस्टीमोनियल्स दी गल कीती बच्चियां दी गल कीती असीं जिहड़े बच्चे साडे कोल अज स्टूडियो दे विच आए ने ते जिन्हां ने पहले अटैम्प्ट दे विच ही आइल्स दा जिहड़ा एग्जाम है वह क्लीयर किया असीं उन्हां बच्चियां दे नाल भी गलबात करदे आ उन्हां नूं तुहाडे रूबरू कराउंदे आ साडे कोल स्टूडियो दे विच 3 स्टूडेंट आए हैं जिन्होंने IELTS का जरा अंग्रेजी का यह टेस्ट है वह दिता है आप उन्होंने गलबात करांगे कि क्यों ये IELTS का टेस्ट इन्होंने चुनिया किवें प्रैपरेशन की ते आफ्टर जिवें उन्हों पास आउट किया तो उन्होंने केड़िया केड़िया ऑप्शनस जड़िया हैं वो अवेलेबल हुई साढ़े को आए हैं सरदारनी भवनीत कौर सरदार अर्शदीप सिंह ते सरदारनी भवराज कौर बेटा निघा स्वागत है चढ़दी कला टाइम टीवी दे स्टूडियो तुसी टाइम कढ़ के आए हो ते धन्नवाद भी बहुत बहुत भवनीत तुहाड़े तो नाल गलबात स्टार्ट करांगे कि तुसी जिहड़ा IELTS दा टेस्ट है वो क्यों चूज़ किया बेशक तुसी एडमिशन लेते एक US दी यूनिवर्सिटी दे विच काफ़ी सारे जिवें टेस्ट होंगे ने अपने अब्रॉड लई जाने लई स्टडी करन लई एंड उन्हां विचों दी एक IELTS है जो पूरे वर्ल्ड दे विच एक्सेप्ट किया जाता है बहुत सारी यूनिवर्सिटीज़ ने जो सिर्फ IELTS नूं ही एक्सेप्ट करदियां ने भावें होर भी काफ़ी सारे टेस्ट होंगे ने एंड तां करके सिर्फ मैं IELTS ही चूज़ की है कि वह होर सारी यूनिवर्सिटीज़ ने एक्सेप्ट होंदियां ने तां करके चलो भवराज तुहाड़े कोल आवांगा ਤੁਸੀਂ ਕੈਨੇਡੀਅਨ ਯੂਨੀਵਰਸਿਟੀ ਦੇ ਵਿੱਚ ਦਾਖਲਾ ਲਿੱਤਾ ਹੈ ਤੇ ਕਿਹੜਾ ਮੇਜਰ ਤੁਸੀਂ ਲਿੱਤਾ ਹੈ ਕੈਨੇਡੀਅਨ ਯੂਨੀਵਰਸਿਟੀ ਚ ਦਾਖਲਾ ਬਾਇਓਲੋਜੀ ਮੇਜਰ ਲਿੱਤਾ ਬਾਇਓਲੋਜੀ ਮੇਜਰ ਲਿੱਤਾ ਇੱਕ ਬਹੁਤ ਘੱਟ ਬੱਚੇ ਜਿਹੜੇ ਹੁੰਦੇ ਨੇ ਜਿਹੜੇ ਬਿਜ਼ਨਸ ਐਡਮਿਨਿਸਟ੍ਰੇਸ਼ਨ ਜਾਂ IT ਤੋਂ ਇਲਾਵਾ ਲਾਈਫ ਸਾਇੰਸਿਸ ਵੱਲ ਜਾਂ ਹੋਰ ਕਿਧਰ ਜਾਂਦੇ ਨੇ ਤੇ IELTS ਹੀ ਕਿਉਂ ਸਰ ਮੈਂ ਦੱਸਣਾ ਚਾਹੂੰਗੀ ਕਿ ਜਦ ਵੀ ਇੱਕ ਬੱਚਾ 12th ਪਾਸ ਕਰਦਾ ਤਾਂ ਉਹਦਾ ਮਨ ਕਰਦਾ ਕਿ ਅਸੀਂ ਬਾਹਰ ਜਾ ਕੇ ਪੜ੍ਹੀਏ ਹਾਂਜੀ ਅਸੀਂ ਇੰਨੇ ਕਲੀਅਰ ਨਹੀਂ ਹੁੰਦੇ ਕਿ ਅਸੀਂ ਕਿਹੜੀ ਕੰਟਰੀ ਜਾਣਾ ਅਸੀਂ ਕਿਹੜੀ ਯੂਨੀਵਰਸਿਟੀ ਦੇ ਵਿੱਚ ਪੜ੍ਹਨਾ ਤਾਂ ਪੇਰੈਂਟਸ ਦਾ ਸਭ ਤੋਂ ਪਹਿਲਾਂ ਸਵਾਲ ਇਹੀ ਹੁੰਦਾ ਕਿ ਤੂੰ ਇੱਕ ਇਗਜ਼ਾਮ ਦੇ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਅਤੇ IELTS ਇੱਕ ਇਹੋ ਜਿਹਾ ਇਗਜ਼ਾਮ ਹੈ ਜਿਹੜਾ ਆਲ ਓਵਰ ਕੰਟਰੀਜ਼ ਸਾਰਾ ਮਤਲਬ ਆਲਮੋਸਟ ਸਾਰੀ ਕੰਟਰੀਜ਼ ਐਕਸੈਪਟ ਕਰਦੀਆਂ ਨੇ ਅਤੇ ਸਾਰੀ ਯੂਨੀਵਰਸਿਟੀਜ਼ ਵੀ ਐਕਸੈਪਟ ਕਰਦੀਆਂ ਨੇ ਤਾਂ ਇਸ ਕਰਕੇ ਮੈਂ ਚੂਜ਼ ਕੀਤਾ ਨਹੀਂ IELTS ਦੀ ਪ੍ਰੈਪਰੇਸ਼ਨ ਫਿਰ ਕਿਵੇਂ ਹੋਈ ਤੁਹਾਡੀ ਅਤੇ ਰਿਜ਼ਲਟ ਕਿਵੇਂ ਆਇਆ ਵੀ ਤੁਹਾਡੀ ਸਕੂਲਿੰਗ ਇੰਗਲਿਸ਼ ਬੇਸਡ ਓਬਵੀਅਸਲੀ ਰਹੀ ਹੋਣੀ ਮੈਂ ਰਾਇਨ ਇੰਟਰਨੈਸ਼ਨਲ ਸਕੂਲ ਤੋਂ ਪਾਸ ਆਊਟ ਹਾਂ 2022 ਦੇ ਵਿੱਚ ਅਤੇ ਸਕੂਲ ਦੇ ਅੰਦਰ ਵੀ ਮੇਰੀ ਇੰਗਲਿਸ਼ ਕਾਫੀ ਅੱਛੀ ਸੀ ਮੈਂ ਬੋਰਡਸ ਦੇ ਅੰਦਰ ਵੀ ਬਹੁਤ ਚੰਗੇ ਸਕੋਰ ਆਏ ਸੀ ਤਾਂ ਮੈਂ ਆਪਣੀ IELTS ਦੀ ਪ੍ਰਿਪਰੇਸ਼ਨ ਇੱਕ ਇੰਸਟੀਟਿਊਟ ਤੋਂ ਕੀਤੀ ਮੈਂ 1 ਮਹੀਨੇ ਤੱਕ ਆਪਣੀ ਪ੍ਰਿਪਰੇਸ਼ਨ ਕੀਤੀ ਅਤੇ ਮੈਨੂੰ ਉਸ ਤੋਂ ਬਾਅਦ ਲੱਗਿਆ ਕਿ ਹਾਂ ਹੁਣ ਮੈਂ ਰੈਡੀ ਹਾਂ ਮੈਂ ਆਪਣਾ ਇਗਜ਼ਾਮ ਦੇ ਸਕਦੀ ਹਾਂ ਤਾਂ ਮੈਂ ਆਪਣਾ ਇਗਜ਼ਾਮ ਬੁੱਕ ਕੀਤਾ ਅਤੇ ਮੈਂ ਉਹਨੂੰ ਬਹੁਤ ਚੰਗੇ ਨੰਬਰਾਂ ਨਾਲ ਕਲੀਅਰ ਕੀਤਾ ਬਹੁਤ ਅੱਛਾ ਜੀ ਅਰਸ਼ਦੀਪ ਸਿੰਘ ਜੀ ਮੈਂ ਤੁਹਾਡੇ ਕੋਲ ਅਖੀਰ 'ਚ ਤਾਂ ਆਇਆ ਕਿ ਅੰਗਰੇਜ਼ੀ ਦੇ ਟੈਸਟ ਤੋਂ ਆਪਣੇ ਪੰਜਾਬੀ ਮੁੰਡੇ ਬੜੇ ਡਰਦੇ ਹੁੰਦੇ ਨੇ ਅਤੇ ਪਰ IELTS ਜਿਹੜਾ ਤੁਸੀਂ ਪਾਸ ਆਊਟ ਕੀਤਾ ਉਹ ਵੀ ਫਸਟ ਅਟੈਂਪਟ ਦੇ ਵਿੱਚ ਅਤੇ ਤੁਸੀਂ ਕੈਨੇਡਾ ਜਾ ਰਹੇ ਹੋ ਕੈਨੇਡਾ ਦੇ ਇੱਕ ਨਾਮਵਰ ਕਾਲਜ ਦੇ ਵਿੱਚ ਤੁਸੀਂ ਦਾਖਲਾ ਵੀ ਲਿੱਤਾ ਅਤੇ
ਤੁਹਾਨੂੰ ਕਿਵੇਂ ਲੱਗਾ ਵੀ ਹਾਂਜੀ ਆਇਲਸ ਮੇਰਾ ਇਹੀ ਟਾਰਗੇਟ ਹੈ, ਮੈਂ ਆਇਲਸ ਹੀ ਕਰਨਾ ਹੈ ਅਤੇ ਮੈਂ ਕਰਕੇ ਅਤੇ ਮੈਂ ਪਹਿਲੇ ਅਟੈਂਪਟ ਦੇ ਵਿੱਚ ਹੀ ਮੈਂ ਸਕੋਰ ਕਰ ਜਾਵਾਂਗਾ? ਸਰ ਇਹਦੇ ਕਾਫੀ ਸਾਰੇ ਰੀਜ਼ਨ ਹੈ ਸਰ। ਇੱਕ ਰੀਜ਼ਨ ਤਾਂ ਇਹੀ ਹੁੰਦਾ ਕਿ ਕੈਨੇਡਾ ਦੀ ਆਲਮੋਸਟ 99% ਜਿਹੜੀ ਯੂਨੀਵਰਸਿਟੀਜ਼ ਜਾਂ ਕਾਲਜਿਜ਼ ਹੈ ਨਾ, ਉਹ ਆਇਲਸ ਦਾ ਐਗਜ਼ਾਮ ਹੀ ਮਤਲਬ ਲੈਂਦੀਆਂ। ਤਾਂ ਇੱਕ ਹੋਰ ਰੀਜ਼ਨ ਸੀਗਾ ਕਿ ਜਿਵੇਂ ਮੇਰੇ ਜਿੰਨੇ ਬ੍ਰਦਰ ਸਿਸਟਰ ਜਾਂ ਪਹਿਲਾਂ ਦੇ ਗਏ ਹੋਏ ਹੈ ਉਹਨਾਂ ਸਭ ਨੇ ਨਾ ਆਇਲਸ ਦਾ ਐਗਜ਼ਾਮ ਦਿੱਤਾ ਸੀਗਾ। ਤਾਂ ਇੱਕ ਇੱਕ ਟਾਈਪ ਦਾ ਜਿਵੇਂ ਕੰਪੀਟੀਸ਼ਨ ਜਾਂ ਨਹੀਂ ਹੋ ਜਾਂਦਾ ਹੈਗਾ ਸਰ ਕਿ ਮੈਂ ਆਪਣੇ ਬ੍ਰਦਰ ਸਿਸਟਰ ਤੋਂ ਜ਼ਿਆਦਾ ਬੈਂਡ ਲੈਣੇ ਆ, ਤਾਂ ਇਸ ਕਰਕੇ ਵੀ ਮੈਂ ਆਇਲਸ ਦਾ ਐਗਜ਼ਾਮ ਦਿੱਤਾ ਸੀਗਾ। ਅੱਛਾ, ਅਤੇ ਜਦੋਂ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਰਹੇ ਸੀ ਅਤੇ ਮੁੰਡੇ ਜਿਵੇਂ ਮੈਂ ਪਹਿਲੇ ਗੱਲ ਕੀਤੀ ਵੀ ਪੰਜਾਬੀ ਮੁੰਡੇ ਘਬਰਾਉਂਦੇ ਨੇ ਥੋੜ੍ਹਾ ਜਿਹਾ ਅੰਗਰੇਜ਼ੀ ਤੋਂ, ਅਤੇ ਕੰਫਰਟੇਬਲ ਰਿਹਾ, ਈਜ਼ੀ ਰਿਹਾ ਸਮਝਣ 'ਚ, ਕਿਵੇਂ ਰਿਹਾ? ਸ਼ੁਰੂ 'ਚ ਸਰ ਥੋੜ੍ਹੀ ਜਿਹੀ ਡਿਫੀਕਲਟੀ ਹੋਈ ਸੀਗੀ ਜ਼ਰੂਰ, ਕਿਉਂਕਿ ਮੇਰੀ ਸਕੂਲਿੰਗ ਵਿੱਚ ਵੀ ਇੰਗਲਿਸ਼ ਐਵਰੇਜ ਸੀਗੀ, ਮਤਲਬ ਮੈਂ ਜ਼ਿਆਦਾ ਮਾਰਕਸ ਨਹੀਂ ਆਉਂਦੇ ਸੀਗੇ। ਪਰ ਮੈਂ ਇੱਕ ਜਿਵੇਂ ਇੰਸਟੀਟਿਊਟ ਜੁਆਇਨ ਕੀਤਾ ਸੀਗਾ ਤਾਂ ਉੱਥੇ ਮੈਂ 2 ਮੰਥ ਦੀ ਪ੍ਰਿਪਰੇਸ਼ਨ ਕੀਤੀ ਸੀਗੀ, ਉਹਨਾਂ ਨੇ ਸਾਨੂੰ ਸਟੱਡੀ ਮਟੀਰੀਅਲ ਦਿੱਤਾ, ਮੈਂ ਉਹ ਇੰਸਟੀਟਿਊਟ 'ਤੇ ਵੀ ਕਰਦਾ ਸੀਗਾ, ਫਿਰ ਮੈਂ ਘਰ ਆ ਕੇ ਵੀ ਉਹਦੀ ਪ੍ਰੈਕਟਿਸ ਕਰਦਾ ਸੀਗਾ। ਤਾਂ ਫਿਰ ਮਤਲਬ 2-2 ਮੰਥਸ ਮੈਨੂੰ ਹੋ ਗਿਆ ਕਿ ਹਾਂ ਮੈਂ ਹੁਣ ਟੈਸਟ ਦੇਣ ਲਈ ਰੈਡੀ ਹਾਂ। ਰੈਡੀ ਹੋ ਅਤੇ ਜਦੋਂ ਪਾਸ ਆਊਟ ਹੋ ਗਏ ਕਿਵੇਂ ਮਹਿਸੂਸ ਹੋਇਆ? ਪਾਸ ਆਊਟ ਹੋ ਗਏ ਸਰ ਬਹੁਤ ਵਧੀਆ ਲੱਗਿਆ, ਮੇਰੇ ਓਵਰਆਲ 7 ਬੈਂਡ ਆਏ, ਮੇਰੀ ਫੈਮਿਲੀ ਵੀ ਬਹੁਤ ਖੁਸ਼ ਸੀਗੀ ਮੇਰੇ ਬੈਂਡਸ ਤੋਂ। ਵਾਹ ਜੀ ਵਾਹ, ਮੈਂ ਤੂੰ ਤਾਂ ਸਿੱਧਾ ਹੁਣ ਇਮੀਗ੍ਰੇਸ਼ਨ ਲੈ ਲਈ। ਹਾਂਜੀ, 7 ਬੈਂਡਸ ਵਾਲੇ ਕਹਿੰਦੇ ਇਮੀਗ੍ਰੇਸ਼ਨ ਲੈ ਲਈ। ਭਵਰਾਜ, ਤੁਸੀਂ ਦੱਸੋ ਕਿ ਜਦੋਂ ਤੁਹਾਡਾ ਤਿਆਰੀ ਹੋਈ ਐਗਜ਼ਾਮ ਦੀ ਅਤੇ ਤੁਸੀਂ ਟੈਸਟਿੰਗ ਸੈਂਟਰ ਦੇ ਵਿੱਚ ਵੀ ਗਏ ਅਤੇ ਉੱਥੇ ਐਗਜ਼ਾਮ ਵੀ ਦਿੱਤਾ, ਤੁਹਾਡਾ ਉਹ ਐਕਸਪੀਰੀਅੰਸ ਕਿਵੇਂ ਰਿਹਾ? ਕੋਈ ਡਰਾਉਣ ਵਾਲਾ ਐਕਸਪੀਰੀਅੰਸ ਤਾਂ ਨਹੀਂ ਸੀ ਵੀ ਹਾਂਜੀ ਬੰਦਾ ਘਬਰਾਉਂਦਾ ਜ਼ਰੂਰ ਹੈ, ਪਤਾ ਨਹੀਂ ਮੇਰੀ ਜਿਹੜੀ ਤਿਆਰੀ ਹੈ ਉਹਦੇ ਅਕੋਰਡਿੰਗਲੀ ਮੈਂ ਟੈਸਟ ਕਰ ਪਾਵਾਂਗੀ ਕਿ ਨਾ ਕਰ ਪਾਵਾਂਗੀ, ਜਾਂ ਕਈ ਵਾਰ ਕੀ ਹੁੰਦਾ ਹੇਅਰਿੰਗ ਏਡਸ ਜਿਹੜੇ ਮਿਲਦੇ ਨੇ ਆਵਾਜ਼ ਕਲੀਅਰ ਨਹੀਂ ਆਉਂਦੀ, ਜਾਂ ਡਿਜੀਟਲੀ ਜੇ ਅਸੀਂ ਐਗਜ਼ਾਮ ਦੇ ਰਹੇ ਹਾਂ ਅਤੇ ਟਾਈਮ ਉਹਨਾਂ ਨੇ ਮਿਲਦਾ, ਤੁਹਾਡਾ ਕੀ ਐਕਸਪੀਰੀਅੰਸ ਰਿਹਾ? ਮੈਂ ਆਪਣਾ ਆਇਲਸ ਪੈਨ ਪੇਪਰ ਪੇਸ ਟੈਸਟ ਦਿੱਤਾ ਸੀ ਅਤੇ ਜਦ ਮੈਨੂੰ ਲੱਗਿਆ ਸੀ ਕਿ ਮੇਰੀ ਤਿਆਰੀ ਹੋ ਚੁੱਕੀ ਹੈ, ਮਨ ਦੇ ਵਿੱਚ ਇੱਕ ਡਰ ਹੁੰਦਾ ਕਿ ਹਜੇ ਅਸੀਂ ਤਿਆਰੀ ਕਰ ਰਹੇ ਹਾਂ, ਬਟ ਜੇ ਐਗਜ਼ਾਮ ਦੇਣ ਦੇ ਵਕਤ ਕੋਈ ਵਰਡ ਨਾ ਸੁਣਿਆ ਲਿਸਨਿੰਗ ਦੇ ਅੰਦਰ, ਮੇਰਾ ਹੈੱਡਫੋਨ ਨਾ ਕੰਮ ਕਰਿਆ, ਫਿਰ ਕੀ ਕਰੂੰਗੀ ਜੇ ਮਾਰਕਸ ਨਾ ਆਏ? ਇਹ ਡਰ ਲੱਗਦਾ, ਬਟ ਜਦ ਮੈਂ ਆਪਣਾ ਐਗਜ਼ਾਮ ਉੱਥੇ ਭਰਿਆ, ਮੈਨੂੰ ਡੇਟ ਮਿਲੀ, ਉਹਦੇ ਅੰਦਰ ਸਾਰੀਆਂ ਇੰਸਟਰਕਸ਼ਨਸ ਲਿਖੀਆਂ ਆਉਂਦੀਆਂ ਨੇ ਕਿ ਤੁਸੀਂ ਕਿਵੇਂ ਕਿੰਨੇ ਟਾਈਮ ਪਹਿਲਾਂ ਆਪਣੇ ਟੈਸਟ ਸੈਂਟਰ ਪਹੁੰਚਣਾ। ਤਾਂ ਮੈਂ ਸੇਮ ਉਹੀ ਕੀਤਾ, ਮੈਂ ਆਪਣੇ ਟੈਸਟ ਸੈਂਟਰ ਥੋੜ੍ਹੇ ਟਾਈਮ ਪਹਿਲਾਂ ਪਹੁੰਚੀ, ਉੱਥੇ ਸਾਰਾ ਕੰਮ ਕੀਤਾ, ਡਾਕੂਮੈਂਟ ਸਬਮਿਟ ਕੀਤੇ, ਚੈਕਿੰਗ ਕਰਵਾਈ, ਅਤੇ ਸਾਰਾ ਸਟਾਫ ਬਹੁਤ ਹੀ ਪੇਸ਼ੈਂਟ ਸੀਗਾ ਮੇਰੇ ਨਾਲ ਅਤੇ ਸਭ ਦੇ ਨਾਲ ਸੀਗਾ, ਅਤੇ ਅਸੀਂ ਉੱਥੇ ਬੈਠੇ। ਮਤਲਬ ਜਿਹੜਾ ਤੁਹਾਨੂੰ ਡਰ ਲੱਗਦਾ ਹੈ ਕਿ ਤੁਸੀਂ ਥੋੜ੍ਹਾ ਹੈੱਡਫੋਨ ਨਹੀਂ ਚੱਲੇਗਾ, ਉਹ ਪਹਿਲਾਂ ਤੁਹਾਡੀ ਚੈਕਿੰਗ ਕਰਵਾਉਂਦੇ ਨੇ ਕਿ ਕਿਸੇ 'ਚ ਹੈੱਡਫੋਨ ਦੀ ਜੋ ਪ੍ਰੋਬਲਮ ਹੈ ਉਹ ਚੇਂਜ ਹੋ ਜਾਂਦਾ, ਤਾਂ ਇਸ ਗੱਲ ਤੋਂ ਡਰਨ ਦੀ ਬਿਲਕੁਲ ਲੋੜ ਨਹੀਂ ਹੈਗੀ ਕਿ ਥੋੜ੍ਹਾ ਜੇ ਉੱਥੇ ਨਾ ਕੋਈ ਚੀਜ਼ ਚੱਲੀ ਥੋੜ੍ਹਾ ਐਗਜ਼ਾਮ ਥੋੜ੍ਹਾ ਖਰਾਬ ਹੋ ਜਾਊਗਾ। ਤਾਂ ਇਸ ਮਤਲਬ ਐਕਸਪੀਰੀਅੰਸ ਮੇਰਾ ਓਵਰਆਲ ਬਹੁਤ ਵਧੀਆ ਰਿਹਾ ਸੀਗਾ ਅਤੇ ਸਾਰਾ ਸਟਾਫ ਬਹੁਤ ਕੋਆਪਰੇਟਿਵ ਸੀਗਾ। ਭਵਨੀਤ, ਤੁਹਾਡਾ ਕਿਵੇਂ ਰਿਹਾ ਐਕਸਪੀਰੀਅੰਸ? ਮੈਂ ਆਇਲਸ ਕਿਸੇ ਇੰਸਟੀਟਿਊਟ ਤੋਂ ਨਹੀਂ ਕੀਤੀ ਜੀ, ਮੈਂ ਘਰ ਬੈਠ ਕੇ ਹੀ ਤਿਆਰੀ ਕੀਤੀ ਸੀ। ਵਾਹ ਜੀ ਵਾਹ। ਐਂਡ ਆਇਲਸ ਦੀ ਵੈਬਸਾਈਟਸ ਤੇ ਮਟੀਰੀਅਲ ਅਵੇਲੇਬਲ ਹੈ, ਸੋ ਉੱਥੇ ਆਪਾਂ ਤਿਆਰੀ ਕਰ ਸਕਦੇ ਹਾਂ। ਮੌਕ ਟੈਸਟ ਵੀ ਹੁੰਦੇ ਨੇ ਉੱਥੇ ਡੇਲੀ ਬੇਸਿਸ ਤੇ, ਉਹਦੇ ਕਰਕੇ ਮੈਂ ਤਿਆਰੀ ਕੀਤੀ। ਐਂਡ ਮੈਂ ਸੀਡੀ ਆਇਲਸ ਦਿੱਤਾ ਸੀ, ਦੈਟ ਇਜ਼ ਕੰਪਿਊਟਰ ਬੇਸਡ ਆਇਲਸ। ਐਂਡ ਜਦੋਂ ਮੈਂ ਐਗਜ਼ਾਮ ਦੇਣ ਗਈ ਤਾਂ ਉੱਥੋਂ ਦਾ ਜੋ ਸਟਾਫ ਸੀ ਬਹੁਤ ਹੀ ਜ਼ਿਆਦਾ ਫਰੈਂਡਲੀ ਸੀ ਐਂਡ ਬਹੁਤ ਹੀ ਕੋਆਪਰੇਟਿਵ ਸੀ, ਉਹਨਾਂ ਨੇ ਬਹੁਤ ਹੀ ਵਧੀਆ ਟ੍ਰੀਟ ਕੀਤਾ ਮੈਨੂੰ ਐਂਡ ਮੇਰਾ ਐਕਸਪੀਰੀਅੰਸ ਬਹੁਤ ਹੀ ਅੱਛਾ ਰਿਹਾ ਉੱਥੇ ਦਾ। ਦੇਖੋ ਸਾਡੇ ਕੋਲ ਬੱਚੇ ਆਏ ਨੇ, ਸਰਦਾਰਨੀ ਭਵਨੀਤ ਕੌਰ, ਸਰਦਾਰਨੀ ਭਵਰਾਜ ਕੌਰ ਅਤੇ ਸਰਦਾਰ ਅਰਸ਼ਦੀਪ ਸਿੰਘ। ਇਹਨਾਂ ਤੋਂ ਬੜਾ ਹੀ ਇੱਕ ਕੋਮਨ ਆਂਸਰ ਇਹ ਰਿਹਾ ਕਿ ਆਈਲੈਟਸ ਦੀ ਜਿਹੜੀ ਐਕਸੈਪਟੇਬਿਲਟੀ ਹੈ, ਭਾਵੇਂ ਸਰਦਾਰਨੀ ਭਵਨੀਤ ਕੌਰ USA ਦੇ ਕਾਲਜ ਦੇ ਵਿੱਚ ਦਾਖਲਾ ਲਿੱਤਾ ਅਤੇ ਭਾਵੇਂ ਭਵਰਾਜ ਕੌਰ ਨੇ ਕੈਨੇਡਾ ਦੇ ਕਾਲਜ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਦਾਖਲਾ ਲਿੱਤਾ, ਅਤੇ ਇੱਕ ਕਾਮਨ ਜ਼ਰੂਰ ਰਿਹਾ ਕਿ ਇਹਦੀ ਐਕਸੈਪਟੇਬਿਲਟੀ ਜਿਹੜੀ ਆਈਲੈਟਸ ਦੀ ਹੈ ਸਾਰੀ ਦੁਨੀਆ ਦੇ ਵਿੱਚ ਹੈ, ਅਤੇ ਇਹਨਾਂ ਲਈ ਆਪਸ਼ਨਸ ਖੁੱਲ੍ਹ ਜਾਂਦੀਆਂ ਨੇ। ਇੱਕ ਆਈਲੈਟਸ ਦਾ ਜੇ ਟੈਸਟ ਦਿੰਦੇ ਕਿ ਕੱਲ੍ਹ ਨੂੰ ਇਹਨਾਂ ਨੂੰ ਜੇ ਪ੍ਰੋਬਲਮ ਆਉਂਦੀ ਵੀ ਹਾਂਜੀ ਇਸ ਦੇਸ਼ ਦੀ ਯੂਨੀਵਰਸਿਟੀ ਦੇ ਵਿੱਚ ਦਾਖਲਾ ਨਾ ਹੋ ਸਕਿਆ, ਸਾਡੇ ਕੋਲ ਆਈਲੈਟਸ ਹੈਗਾ, ਸਾਡੇ ਕੋਲ ਆਪਸ਼ਨਸ ਨੇ, ਅਸੀਂ ਅਮੈਰੀਕਾ, ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ, UK ਦੇ ਜਾਂ ਹੋਰ ਕਿਸੇ ਦੇਸ਼ ਦੇ ਵਿੱਚ ਜਿੱਥੇ ਆਈਲੈਟਸ ਦੀ ਐਕਸੈਪਟੇਬਿਲਟੀ ਹੈ, ਸਾਡੇ ਕੋਲ ਦੁਬਾਰਾ ਟੈਸਟ ਦੇਣ ਦੀ ਅੰਗਰੇਜ਼ੀ ਦੀ ਲੋੜ ਨਹੀਂ ਪਏਗੀ, ਕਿਉਂਕਿ ਆਈਲੈਟਸ ਜਿਹੜਾ ਹੈ ਉਹ ਹਰ ਥਾਂ ਐਕਸੈਪਟ ਹੁੰਦਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡੇ ਤਿੰਨਾਂ ਦਾ, ਅਤੇ ਆਓ ਗੱਲਬਾਤ ਕਰਦੇ ਹਾਂ ਸਰਦਾਰ ਇੰਦਰਪ੍ਰੀਤ ਸਿੰਘ ਜੀ ਨਾਲ, ਜਾਰੀ ਰੱਖਦੇ ਹਾਂ ਗੱਲਬਾਤ। ਗੱਲਬਾਤ ਅੱਗੇ ਤੋਰਦੇ ਹਾਂ, ਜਿਵੇਂ ਨੌਜਵਾਨ ਬੱਚਿਆਂ ਦੇ ਅਸੀਂ ਹੁਣੇ ਖਿਆਲ ਸੁਣੇ, ਬੜੇ ਪੋਜ਼ਿਟਿਵਲੀ ਉਹਨਾਂ ਨੇ ਦੱਸਿਆ ਵੀ ਕਿਸ ਢੰਗ ਨਾਲ, ਕਿੰਨੀ ਮਿਹਨਤ ਨਾਲ, ਅਤੇ ਇੱਕ
करिकुलम बना के या एक सिस्टम दे नाल उन्हां ने तैयारी करके ते ए आईएलटीएस दा एग्जाम दिता ते पहले अटैम्प्ट दे विच ही क्लीयर कर गए। तुसी क्योंकि समा इजाजत नहीं दे रहा, समा प्रोग्राम दा बहुत घट गया, ते पर मैं चाहवांगा जांदे जांदे तुसी साडे दर्शकां नूं स्टूडेंट्स नूं उन्हां एस्पिरेंट्स नूं जिहड़ा भारत तों बाहर जाके पढ़ना चाहुंदे ने काम करना चाहते या इमीग्रेट होना चाहते ने अपना स्नेहा देना चाहो साढ़े दर्शकों को जरूर दियो जी। जी मैं सिर्फ एक कहूँगा थोड़े जो भी ड्रीम्स है ने, चाहे थोड़े स्टडी अब्रॉड के ने, थोड़ी वर्क के ने, या तुसी जाके बाहर माइग्रेट करके उसे सैटल होना है, तुसी प्लीज़ चूज करो द बेस्ट ऑफ द बेस्ट, तो आयल्स नंबर वन हैगा तो वह बेस्ट हैगा। दूजी गल जी मैं कहना चाहूँगा वो ही कहना चाहूँगा, तुसी सब ने सुनिया होना देर आर फोर पीज ऑफ मार्केटिंग, तो जो मैं बच्चे ने इंट्रैक्शन करता है जाके सैमीनार करता है तो ऐसे ही कुछ मैं अपने पीस बनाए ने जो शायद बच्चे की हैल्प कर सके। पहली गल हैगी परपस, पहला पी हैगा परपस, थोड़ी लाइफ जो ड्रीम हैगा वो परपस जरूर होना चाहिए। दूजा पी जिहड़ा हैगा पॉजिटिव, अपना जिहड़ा एटीट्यूड है तुसी पूरा पॉजिटिव रखना है, जे पॉजिटिव एटीट्यूड होएगा तो ऑब्वियसली पॉसीबल होएगा, तो जो पॉसीबल होएगा तो आप चंगी तरह उन्होंने प्रिपेयर करांगे। ये चौथा पी सीगा, जो आप प्रिपेयर करते हैं तो आप परफॉर्म करते हैं, वो परफॉर्मेंस के बेस ना जब तुम आयल्स का टेस्ट दोगे थोड़ा डिजायर्ड बैंड स्कोर मिल जाएंगे। तो जो लास्ट पी है मैं कहना चाहूँगा वो डिजायर्ड बैंड स्कोर का TRF लैके प्राउडली तुम जो बैज ऑफ ऑनर है वह लैके अपनी लाइफ से प्रोग्रेस करो, तो जिथे भी जाना है फिर मैं कहना स्टडी अब्रॉड या वर्क वास्ते या इमीग्रेट करना चाहते हो इंग्लिश स्पीकिंग कंट्रीज जिमें कैनेडा ऑस्ट्रेलिया द US द UK न्यूजीलैंड यूरोप एटसेट्रा, प्लीज़ ध्यान नाल अपना तैयारी करो आयल्स दो ते अपने करियर बनाओ। बहुत बहुत धन्यवाद सरदार इंद्रप्रीत सिंह जी चढ़दी कला टाइम TV दे स्टूडियो दे विच प्रोग्राम देश प्रदेश विच आउण लई अते साडे दर्शकां नूं जिहड़ी वडमुली सलाह ते IDP आईलैट्स बारे जो जानकारी तुसीं दित्ती है जरूर उहनां दे बड़ी कम आवेगी, आउण वाले समें दे विच साडे दर्शक या बच्चे जड़े जिन्होंने ना भी ये प्रोग्राम देखा वो इहदा बहुत लाभ उठाउणगे। बहुत बहुत धन्यवाद जी, सत श्री अकाल। सत श्री अकाल। गुरबाणी न्यूज म्यूजिक एंटरटेनमेंट शो जा किसी तरह का कोई भी कंटेंट वेखन दे लई प्ले स्टोर तो हुणे डाउनलोड करो चढ़दी कला मीडिया नेटवर्क ऐप।